जो करते हैं हौसला मंजिलों को पाने का, दुनिया उन्हीं की कद्रदान होती है। पंखों से ही सिर्फ कुछ नहीं होता, हौसलों से ही हर उड़ान होती है। प्रिंसिपल साहिबान, एचओडी, सारे डिपार्टमेंट्स दे फैकल्टी मेंबर्स ते साडे मेह चंद दी फुलवाड़ी दे नवे नवे आए हुए प्यारे प्यारे स्टूडेंट्स, तुहानू सारिआं नू मेरे वल्लों प्यार भरी सत श्री अकाल। मैं प्रीत कंवर, बीइंग अ कल्चरल इंचार्ज, अपनी सारी कल्चरल दी टीम वल्लों तुहाडे सारिआं नू, तुहानू सारिआं नू जी आया आखदी हाँ। आई होप कि तुसी सारे MCP दे बारे, मेहर चंद पॉलीटेक्निक कॉलेज दे बारे काफ़ी कुछ हुण तक जान चुके होवोगे, बहुत ज़्यादा फैमिलियर भी हो चुके होवोगे। तो ये तो तुहानू पता लग ही गया कि स्टडीज़ दे मामले दे विच साडा मेहर चंद सब तो अगे है, नॉर्थ इंडिया दा बेस्ट पॉलीटेक्निक है। बट सिर्फ स्टडीज़ ही किसी भी इंस्टीट्यूट नू बेस्ट बनाने दे लई काफ़ी नहीं हैं, उहदे नाल नाल सारे स्टूडेंट्स दा, सारे फैकल्टी मैंबर्स दा, सारे HODs दा, ते हर एक परसन जो इंस्टीट्यूट दे विच काम कर रहा है उहदा हत्थ हुंदा है जदों ओ अपने आप नू पूरी तरह दे नाल इंस्टीट्यूट नू समर्पित करके काम करदा है, तां ही एक इंस्टीट्यूट बेस्ट इंस्टीट्यूट बनदा है। लेकिन उस तो भी ज़्यादा जरूरी जो गल है वो है साडे स्टूडेंट्स, जो सब तो ज़्यादा इंपॉर्टेंट पार्ट ने किसी भी इंस्टीट्यूट नू अगे वधाउण दे लई, उहदी तरक्की दे लई, उहदा नाम रोशन करन दे लई। ते इहदे लई सिर्फ स्टडीज़ काफ़ी नहीं है, बल्कि एक स्टूडेंट दी ओवरऑल पर्सनैलिटी डिवेलपमेंट होना भी जरूरी है। ते उहदे लई ही साडा कॉलेज भी वक् वक् तरह के उपराले करता है, ना कि सिर्फ जोनल यूथ फेस्टिवल जिहड़ा कि स्टेट लैवल दे उपर करवाया जाता है, बट उस तो इलावा भी कॉलेज लैवल दे उपर एनुअल फंक्शनस ते डायमंड जुबली फंक्शन, ते उस दे नाल नाल डिपार्टमेंटल लैवल दे उपर दिवाली फेस्टिवल, जिहड़ा एनवायरमेंट डे है, जिहड़ा लोहड़ी फेस्टिवल है, विसाखी फेस्टिवल है, हर तरह के वक्रे वक्रे फेस्टिवल्स नू इत्थे कल्चरल रूप दे विच सेलिब्रेट किया जाता है, मनाया जाता है, ताकि साडे जिन्ने भी होनहार कलाकार ने, फनकार ने साडे कॉलेज दे विच, जिहड़े उस स्टूडेंट्स रूप दे विच आए ने, उन्हां दे विच जिहड़ा भी टैलेंट है, उन्हां दे विच जिहड़ियां फीलिंग्स ने, उन्हां नू ओह बाहर कर सकन, उन्हां नू ओह शो कर सकन, दिखा सकन, अपने टैलेंट नू होर उभार सकन, अगे लिया सकन। ते इहदे लई साडा कॉलेज हर समय बहुत सारे उपराले जिहड़े ने ओह करदा रहिंदा है। इस तरीके दे नाल इन्हां सारे उपरालियां दे विच तुहाडे बहुत सारे टैलेंट्स जिहड़े कि साडे सामने आ सकते ने, उन्हां दे विचों कुछ ने जिवें कि सिंगिंग है, शब्द गायन है, डांस है, कोरियोग्राफी है, गिद्दा भंगड़ा, ते होर भी रंगोली, पेंटिंग कॉम्पीटिशन, ते बहुत सारे होर भी टैलेंट्स जिहड़े तुहाडे विच ने, बेस्ट आउट ऑफ वेस्ट भी हो सकता है, कुछ भी ਤੁਹਾਡੇ ਲਈ ਅਸੀਂ ਕਰ ਸਕਦੇ ਹਾਂ, ਤੁਹਾਨੂੰ ਸਪੋਰਟ ਕਰਨ ਦੇ ਲਈ ਅਸੀਂ ਕਰ ਸਕਦੇ ਹਾਂ। ਬਸ ਤੁਸੀਂ ਸਾਡੇ ਸਾਹਮਣੇ ਆਓ ਅਤੇ ਸਾਡੇ ਇਹਨਾਂ ਉਪਰਾਲਿਆਂ ਦਾ ਹਿੱਸਾ ਬਣੋ, ਬਸ ਅਸੀਂ ਇਹੀ ਚਾਹੁੰਦੇ ਹਾਂ। ਅਤੇ ਇਸ ਦੇ ਨਾਲ ਨਾਲ ਹੀ ਇੱਕ ਹੋਰ ਚੀਜ਼ ਵੀ ਹੈ, ਕਿਉਂਕਿ ਇਹ ਸਾਰੇ ਫੈਸਟੀਵਲਸ, ਇਹ ਸਾਰੇ ਫੰਕਸ਼ਨਸ ਜਿਹੜੇ ਨੇ ਉਹ ਇੱਕ ਸਟੂਡੈਂਟ ਦੀ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ, ਉਹਦੀ ਕੋਨਫੀਡੈਂਸ ਨੂੰ ਇੰਪਰੂਵ ਕਰਨ ਦੇ ਲਈ, ਉਹਦੀ ਪਰਸਨੈਲਿਟੀ ਨੂੰ ਇੰਪਰੂਵ ਕਰਨ ਦੇ ਲਈ, ਅਤੇ ਹਰ ਤਰ੍ਹਾਂ ਦੇ ਨਾਲ ਉਹਨੂੰ ਉਭਾਰਨ ਦੇ ਲਈ ਕੰਮ ਆਉਂਦੀ ਹੈ। ਅਤੇ ਇਹ ਸਭ ਕੁਝ ਸਾਨੂੰ ਮਿਲਦਾ ਹੈ ਇੱਕ ਮੇਹਰ ਚੰਦ ਪਰਿਵਾਰ ਦੇ ਇਸ ਛੱਤ ਦੇ ਥੱਲੇ। ਅਤੇ ਇਹ ਸਭ ਕੁਝ ਪੋਸੀਬਲ ਹੋਇਆ ਹੈ ਸਿਰਫ ਅਤੇ ਸਿਰਫ ਇੱਕ ਚੰਗੇ ਆਗੂ, ਇੱਕ ਚੰਗੇ ਲੀਡਰ, ਇੱਕ ਫਾਰ ਸਾਈਟਡ ਵਿਜ਼ਨਰੀ ਪਰਸਨੈਲਿਟੀ, ਜੋ ਕਿ ਇੱਕ ਮੈਂਟੋਰ ਦੇ ਰੂਪ ਦੇ ਵਿੱਚ ਸਾਨੂੰ ਸਾਰਿਆਂ ਨੂੰ ਮਿਲੀ ਹੈ, ਅਤੇ ਉਹ ਹਨ ਸਾਡੇ ਆਪਣੇ ਹਰਮਨ ਪਿਆਰੇ ਪ੍ਰਿੰਸੀਪਲ ਡਾਕਟਰ ਜਗਰੂਪ ਸਿੰਘ ਜੀ। ਤੁਹਾਨੂੰ ਸ਼ਾਇਦ ਨਹੀਂ ਪਤਾ, ਮੈਂ ਦੱਸਦੀ ਹਾਂ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਇੱਕ ਬਹੁਤ ਹੀ ਉਮਦਾ ਕਲਾਕਾਰ ਨੇ, ਫਨਕਾਰ ਨੇ, ਅਤੇ ਬਹੁਤ ਸੋਹਣਾ ਬੋਲਦੇ ਨੇ। ਉਹਨਾਂ ਦੇ ਇੰਟਰਵਿਊਜ਼ ਆਉਂਦੇ ਨੇ DD ਨੈਸ਼ਨਲ, DD ਪੰਜਾਬੀ ਦੇ ਉੱਪਰ ਉਹਨਾਂ ਦੇ ਇੰਟਰਵਿਊਜ਼ ਵੀ ਆਉਂਦੇ ਨੇ, ਉਹ ਬੁੱਕਸ ਵੀ ਲਿਖਦੇ ਨੇ, ਉਹ
ਬਹੁਤ ਸਾਹਿਤ ਨੂੰ ਪੜ੍ਹਦੇ ਨੇ, ਲਿਟਰੇਚਰ ਦੇ ਬਾਰੇ ਬਹੁਤ ਜਾਣਕਾਰੀ ਰੱਖਦੇ ਨੇ, ਅਤੇ ਇਸ ਲਈ ਇਹਨਾਂ ਕਲਚਰਲ ਐਕਟੀਵਿਟੀਜ਼ ਦੇ ਵਿੱਚ, ਇਹਨਾਂ ਕੋ ਕਰੀਕੁਲਰ ਐਕਟੀਵਿਟੀਜ਼ ਦੇ ਵਿੱਚ ਉਹਨਾਂ ਦਾ ਬਹੁਤ ਹੀ ਜ਼ਿਆਦਾ ਪਰਸਨਲ ਇਨਵੋਲਵਮੈਂਟ ਹੁੰਦਾ ਹੈ। ਬਹੁਤ ਰੁਚੀ ਦੇ ਨਾਲ ਉਹ ਇਹ ਸਾਰੇ ਫੰਕਸ਼ਨਸ ਜਿਹੜੇ ਨੇ ਉਹਨਾਂ ਨੂੰ ਪਰਫੋਰਮ ਕਰਵਾਉਂਦੇ ਨੇ, ਸਾਰਿਆਂ ਨੂੰ ਇਨਕਰੇਜ ਕਰਦੇ ਨੇ, ਹਰ ਡਿਪਾਰਟਮੈਂਟ ਨੂੰ ਇਨਕਰੇਜ ਕਰਦੇ ਨੇ ਕਿ ਬਾਰ ਬਾਰ ਇਹ ਫੰਕਸ਼ਨਸ ਕਰਵਾਏ ਜਾਣ, ਤਾਂ ਕਿ ਸਾਡੇ ਸਟੂਡੈਂਟਸ ਦੇ ਵਿੱਚ ਜਿਹੜਾ ਵੀ ਟੈਲੈਂਟ ਹੈ ਉਹ ਬਾਹਰ ਨਿਕਲ ਕੇ ਆ ਸਕੇ, ਅਤੇ ਸਿਰਫ ਪੜ੍ਹਾਈ ਦੇ ਵਿੱਚ ਨਹੀਂ ਬਲਕਿ ਓਵਰਆਲ ਹਰ ਤਰੀਕੇ ਦੇ ਨਾਲ, ਸਪੋਰਟਸ ਦੇ ਵਿੱਚ, ਟੈਕਨੀਕਲ ਫੈਸਟੀਵਲਸ ਦੇ ਵਿੱਚ, ਕਲਚਰਲ ਫੈਸਟੀਵਲਸ ਦੇ ਵਿੱਚ, ਸਾਰਿਆਂ ਦੇ ਵਿੱਚ ਸਾਡੇ ਸਟੂਡੈਂਟਸ ਜਿਹੜੇ ਨੇ ਉਹ ਅੱਗੇ ਵੱਧ ਕੇ ਆਉਣ, ਉਹਨਾਂ ਦਾ ਟੈਲੈਂਟ ਜਿਹੜਾ ਹੈ ਉਹ ਸਾਰਿਆਂ ਨੂੰ ਨਜ਼ਰ ਆਵੇ। ਇਸ ਕਰਕੇ ਸਾਡੇ ਸਾਰੇ ਫੈਕਲਟੀ ਮੈਂਬਰਸ, ਟੀਚਰਸ, ਸਾਡੇ ਪ੍ਰਿੰਸੀਪਲ ਸਾਹਿਬਾਨ ਦੇ ਨਾਲ ਮਿਲ ਕੇ ਸਾਡੇ ਸਟੂਡੈਂਟਸ ਦੇ ਟੈਲੈਂਟ ਨੂੰ ਉਭਾਰਨ ਦੇ ਵਿੱਚ ਬਹੁਤ ਜ਼ਿਆਦਾ ਸਾਥ ਦਿੰਦੇ ਨੇ, ਅਤੇ ਹੁਣ ਤੁਸੀਂ ਬਹੁਤ ਜ਼ਿਆਦਾ ਲੱਕੀ ਹੋ ਕਿਉਂਕਿ ਤੁਹਾਨੂੰ ਇੱਕ ਇਸ ਤਰ੍ਹਾਂ ਦੇ ਬਹੁਤ ਵਧੀਆ ਮੈਂਟਰ ਦੇ ਹੇਠਾਂ ਆਪਣੀ ਅਰਲੀ ਲਾਈਫ ਦੇ ਵਿੱਚ ਹੀ ਕੰਮ ਕਰਨ ਨੂੰ ਮਿਲ ਰਿਹਾ ਹੈ, ਪੜ੍ਹਨ ਨੂੰ ਮਿਲ ਰਿਹਾ ਹੈ, ਉਹਨਾਂ ਦੇ ਅੰਡਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿੱਖਣ ਨੂੰ ਮਿਲਣਗੀਆਂ। ਤੁਸੀਂ ਬਹੁਤ ਜ਼ਿਆਦਾ ਲੱਕੀ ਹੋ। ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਸਾਡੇ ਵਿੱਚ ਵੀ, ਮੈਂ ਖੁਦ ਇਸ ਕਾਲਜ ਦੀ ਸਟੂਡੈਂਟ ਰਹੀ ਹਾਂ, ਅਤੇ ਜੇ ਮੈਂ ਅੱਜ ਤੁਹਾਡੇ ਸਾਹਮਣੇ ਬੋਲ ਪਾ ਰਹੀ ਹਾਂ ਤਾਂ ਇਹ ਸਿਰਫ ਇਸੇ ਕਰਕੇ ਕਿਉਂਕਿ ਸਾਡੇ ਮੈਂਟੋਰ ਜਗਰੂਪ ਸਰ ਜੀ, ਉਹਨਾਂ ਨੇ, ਉਹ ਮੇਰੇ ਵੀ ਮੈਂਟੋਰ ਸੀ, ਅਤੇ ਉਹਨਾਂ ਨੇ ਮੇਰੇ ਟੈਲੈਂਟ ਨੂੰ ਬਾਹਰ ਕੱਢਣ ਦੇ ਲਈ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤੀ, ਜਿਹਦੇ ਕਰਕੇ ਇੱਕ ਬਹੁਤ ਸ਼ਾਈ ਸਟੂਡੈਂਟ ਹੋਣ ਦੇ ਬਾਵਜੂਦ ਮੈਂ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਬੋਲਣ ਯੋਗ ਹੋਈ ਹਾਂ। ਅਤੇ ਹੁਣ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਵੀ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਆ ਕੇ ਮਿਲੋ, ਰਲੋ, ਅਤੇ ਆਪਣੇ ਵਿੱਚ, ਤੁਹਾਡੇ ਵਿੱਚ ਜਿੰਨੇ ਵੀ ਟੈਲੈਂਟਸ ਨੇ ਉਹਨਾਂ ਸਾਰਿਆਂ ਨੂੰ ਬਾਹਰ ਕੱਢੋ, ਉਹਨਾਂ ਸਾਰਿਆਂ ਨੂੰ ਸਾਡੇ ਸਾਹਮਣੇ ਲੈ ਕੇ ਆਓ, ਤਾਂ ਜੋ ਅਸੀਂ ਮਿਲ ਕੇ ਆਪਣੇ ਮੇਹਰ ਚੰਦ ਕਾਲਜ ਦਾ ਨਾਮ ਹੋਰ ਵੀ ਜ਼ਿਆਦਾ ਰੋਸ਼ਨ ਕਰ ਸਕੀਏ। ਅਤੇ ਆਪਣੇ ਵਰਡਸ ਨੂੰ ਇੱਥੇ ਹੀ ਮੈਂ ਵਿਰਾਮ ਦੇਵਾਂਗੀ, ਅਤੇ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ ਕਿ ਨਜ਼ਰੋਂ ਕੋ ਬਦਲੋ ਤੋ ਨਜ਼ਾਰੇ ਬਦਲ ਜਾਏਂਗੇ, ਆਪਣੋ ਕੋ ਚਾਹੋ ਤੋ ਸਿਤਾਰੇ ਬਦਲ ਜਾਏਂਗੇ, ਜ਼ਰੂਰਤ ਨਹੀਂ ਹੈ ਕਸ਼ਤੀਆਂ ਬਦਲਨੇ ਕੀ, ਦਿਸ਼ਾਓਂ ਕੋ ਬਦਲੋ ਕਿਨਾਰੇ ਬਦਲ ਜਾਏਂਗੇ। ਤੋ ਆਪਨੇ ਆਪਣੀ ਦਿਸ਼ਾ ਤੋ ਚੁਣ ਲਈ ਹੈ, ਮੇਹਰ ਚੰਦ ਪੋਲੀਟੈਕਨਿਕ ਕੋ ਚੁਣ ਕਰ, ਇੱਕ ਨੌਰਥ ਇੰਡੀਆ ਕੇ ਬੈਸਟ ਪੋਲੀਟੈਕਨਿਕ ਕੇ ਅੰਦਰ ਆ ਕਰ ਆਪਨੇ ਆਪਣੀ ਦਿਸ਼ਾ ਚੁਣ ਲਈ ਹੈ। ਤੋ ਬਸ ਅਭੀ ਆਪਕੋ ਕਿਆ ਕਰਨਾ ਹੈ, ਸਿਰਫ ਹਮਾਰੇ ਸਾਥ ਮਿਲਣਾ ਹੈ, ਔਰ ਆਪਣੇ ਟੈਲੈਂਟ ਕੋ ਜਿਤਨਾ ਉਭਾਰ ਸਕਤੇ ਹੋ ਉਭਾਰੋ, ਹਮ ਆਪਕੇ ਪੈਸ਼ਨ ਕੋ ਆਗੇ ਲੈ ਕਰ ਜਾਏਂਗੇ, ਹਮ ਆਪਕੋ ਇੱਕ ਨਯਾ ਰਾਸਤਾ ਦੇਂਗੇ। ਮੇਹਰ ਚੰਦ ਪਰਿਵਾਰ ਮੇਂ ਆਪਕਾ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ। ਐਂਡ ਲੈਟਸ ਨਾਓ ਹੈਵ ਅ ਲੁੱਕ ਔਨ ਸਮ ਗਲਿਮਸਿਸ ਆਫ ਆਰ ਸਟੂਡੈਂਟਸ ਹੂ ਹੈਵ ਵਨ ਵੰਡਰਸ ਫੋਰ ਆਰ ਇੰਸਟੀਟਿਊਟ। ਪਲੀਜ਼ ਹੈਵ ਅ ਲੁੱਕ।